आकाशवाणी है। खबरां इस बुलेटिन दे नाल मैं अवतार सिंह ढिल्लों। सब तो पहला खास खबरां। पार्लीमेंट दीआं दोवें सभावां विरोधी पार्टियां वल्लों अडानी समूह बारे हिडनबर्ग सर्च की रिपोर्ट अते होर मुद्दयां ते रौला रप्पा पाए जाण मगरों उठा दित्तियां गईआं। बीजेपी ने नागालैंड विधानसभा चोणां लई एनडीपीपी नाल सीटां दी वंड ते समझौता होण दा ऐलान कीता। बीजेपी 20 सीटां ते एनडीपीपी 40 सीटां ते चोण लड़ेगी। बीजेपी ने मेघालय विधानसभा चोणां लई सारे 60 उम्मीदवारां दी सूची भी जारी कीती है। रेलवे ने पैसेंजर सैगमेंट से मालिए की आमदन 73% वाधा दर्ज किया। भारत की प्रधानगी हेठ G20 की निरंतर रहनयोग माली कार्य दल की पहली मीटिंग असाम विच गुवाहाटी विखे शुरू हो गई। अमरीकी विदेश मंत्री ने कहा कि अमरीका आलमी चुनौतियों नाल जिठण लई भारत नाल सहयोग का प्रसार कर रहा है। औरतों की क्रिकेट विच भारत का बुफैलो पार्क विखे तीन देशों की 2020 लड़ी के फाइनल विच दक्षिणी अफ्रीका नाल मुकाबला हो रहा है। पार्लीमेंट दीआं दोवें सभावां अज अडानी समूह बारे हिडनबर्ग सर्च की रिपोर्ट ते होरनां मुद्दयां ते विरोधी धिर वल्लों रौला रप्पा पाए जाण मगरों तीन पाली उठा दित्तियां गईआं। जदों लोक सभा दोपहर बाद 2 बजे पहली बार उठाए जाण मगरों जुड़ी तां कांग्रेस टीएमसी डीएमके ते होरनां पार्टियां दे मैंबर इस मामले की पड़ताल की मंग करदिआं सभा दे विचकार आ गए। समाजवादी पार्टी बीएसपी शिवसेना यूबीटी ते होर पार्टी मैंबर भी सभा दे विचकार आ गए। रौले रप्पे दरमियान पार्लीमानी मामलों बारे मंत्री प्रहलाद जोशी ने मुजाहराकारी मैंबरां नूं पार्लीमेंट दीआं दोहां सभावां दी सांझी बैठक नूं राष्ट्रपति दे संबोधन ते बहस लई सभा दी कार्रवाई चलन देने की अपील कीती। अड़िका जारी रहन ते सभा दिन भर लई मुलतवी कर दित्ती गई। अजिही ही स्थिति राजसभा विच वेखण नूं मिली जो सवेरे सभा दिन भर लई जुड़ी तां विरोधी धिर दे अड़िके करके सभा दोपहर बाद 2 बजे तक उठा दित्ती गई। पहली बार मुलतवी होने मगरों जदों सभा मुड़ जुड़ी तां रौला रप्पा जारी रहन कारण सभापति जगदीप धनखड़ ने सभा दिन भर लई उठा दित्ती। बीजेपी ने नागालैंड विच आगामी विधानसभा चोणां नैशनल डेमोक्रेटिक प्रोग्रेसिव पार्टी एनडीपीपी नाल गठजोड़ करके लड़न दा फैसला कीता है। बीजेपी 20 सीटां ते एनडीपीपी 40 सीटां ते चोण लड़ेगी। पार्टी ने नागालैंड विच आगामी चोणां लई उम्मीदवारां दी सूची भी जारी कीती है। बीजेपी ने अज मेघालय विच विधानसभा चोणां लई भी उम्मीदवारां दी सूची जारी कीती है। पार्टी ने सारियां सीटां ते कल्ले ही चोण लड़न दा फैसला कीता है। एक प्रेस कॉन्फ्रेंस विखे अपने संबोधन विच पार्टी दे बुलारे रितु राज सिन्हा ने कहा कि लोकां दीआं भावनावां नूं ध्यान विच रखदिआं पहली बार बीजेपी लीडरशिप ने सारियां 60 सीटां ते चोण लड़न दा फैसला कीता है। नागालैंड ते मेघालय विच विधानसभा चोणां इक्को गेड़ विच 27 फरवरी नूं होणगीआं। नतीजे 2 मार्च नूं आउणगे। दोहां राज्यां विच नामज़दगीआं जो कि 31 जनवरी तों भरनीआं शुरू होईआं ने इस महीने की 7 तरीक तक भरियां जा सकदियां ने। रेलवे ने पैसेंजर सैगमेंट की मालिया आमदन विच 73% का वाधा दर्ज किया है। अप्रैल 2022 तो जनवरी 2023 दरमियान पैसेंजर सैगमेंट विच कुल आमदन 54,733 करोड़ रूपये रही जो पिछले साल तकरीबन 31,000 करोड़ रूपये सी। रेलवे मंत्रालय ने कहा कि इस समय दौरान मुसाफरां की कुल गिनती तकरीबन 6,590 लाख सी जो पिछले साल इस समय दौरान 6,181 लाख सी। मंत्रालय ने कहा कि अनरिजर्वड पैसेंजर सैगमेंट तो 71 मालिया 11,788 करोड़ रूपये है जो कि पिछले साल 2,555 करोड़ रूपये सी। ਇਹ ਖਬਰਾਂ ਤੁਸੀਂ ਆਕਾਸ਼ਵਾਣੀ ਤੋਂ ਸੁਣ ਰਹੇ ਹੋ। ਭਾਰਤ ਦੀ ਪ੍ਰਧਾਨਗੀ ਹੇਠ G20 ਨਿਰੰਤਰ ਰਹਿਣਯੋਗ ਮਾਲੀ ਕਾਰਜ ਦਲ ਦੀ ਪਹਿਲੀ ਮੀਟਿੰਗ ਅੱਜ ਅਸਾਮ ਦੇ ਗੁਹਾਟੀ ਵਿਚ ਸ਼ੁਰੂ ਹੋਈ ਹੈ। ਕੇਂਦਰੀ ਮੰਤਰੀ ਸਰਬਾਨੰਦ ਸੋਨੋਵਾਲ ਨੇ ਅੱਜ ਸਵੇਰੇ 2 ਦਿਨਾਂ ਇਸ ਮੀਟਿੰਗ ਦੇ ਉਦਘਾਟਨੀ ਸਮਾਗਮ ਨੂੰ ਸੰਬੋਧਨ ਕਰਦਿਆਂ
G20 ਮੈਂਬਰ ਦੇਸ਼ਾਂ ਨੂੰ ਨਿਰੰਤਰ ਰਹਿਣ ਯੋਗ ਜੀਵਨ ਸ਼ੈਲੀ ਨੂੰ ਇਕ ਜਨ ਲਹਿਰ ਬਣਾਉਣ ਲਈ ਰਲ ਕੇ ਕੰਮ ਕਰਨ ਦੀ ਅਪੀਲ ਕੀਤੀ। ਉਨ੍ਹਾਂ ਨੇ ਪਰ ਕਿਹਾ ਕਿ ਭਾਰਤ ਨੇ ਆਪਣੇ ਰਾਸ਼ਟਰੀ ਵਿਕਾਸ ਲਈ ਨਿਰੰਤਰ ਜਾਰੀ ਰਹਿਣ ਯੋਗ ਵਿਕਾਸ ਨੂੰ ਪ੍ਰਵਾਨ ਕੀਤਾ ਅਤੇ ਇਸ ਨੂੰ ਉਤਸ਼ਾਹਿਤ ਕਰ ਰਿਹਾ ਹੈ। G20 ਮੈਂਬਰ ਦੇਸ਼ ਮਹਿਮਾਨ ਦੇਸ਼ ਤੇ ਅੰਤਰਰਾਸ਼ਟਰੀ ਸੰਗਠਨਾਂ ਤੋਂ 100 ਤੋਂ ਵੱਧ ਡੈਲੀਗੇਟਸ ਮੀਟਿੰਗ ਵਿਚ ਹਿੱਸਾ ਲੈ ਰਹੇ ਨੇ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਮੰਤਰੀ ਨੇ ਕਿਹਾ ਕਿ ਜਲਵਾਯੂ ਤਬਦੀਲੀ ਨੇ ਮਨੁੱਖੀ ਦੌੜ ਲਈ ਇਕ ਮੁਸ਼ਕਲ ਹਾਲਤ ਪੈਦਾ ਕਰ ਦਿੱਤੀ ਹੈ ਅਤੇ ਮੀਟਿੰਗ ਦੌਰਾਨ ਜਲਵਾਯੂ ਕਾਰਵਾਈ ਲਈ ਨਿਰੰਤਰ ਰਹਿਣ ਯੋਗ ਮਾਲੀ ਮਦਦ ਜੁਟਾਉਣ ਵਾਸਤੇ ਢੰਗ ਤਰੀਕਿਆਂ ਬਾਰੇ ਇਕ ਖਾਕਾ ਤਿਆਰ ਕਰਨ ਤੇ ਵਿਚਾਰ ਵਟਾਂਦਰੇ ਕੀਤੇ ਜਾਣਗੇ। ਰਾਸ਼ਟਰੀ ਸੁਰੱਖਿਆ ਸਲਾਹਕਾਰ ਅਜੀਤ ਡਵਾਲ ਨੇ ਕੱਲ ਵਾਸ਼ਿੰਗਟਨ ਵਿਚ ਅਮਰੀਕੀ ਵਿਦੇਸ਼ ਮੰਤਰੀ ਐਂਟੋਨੀ ਬਲਿੰਕਨ ਨਾਲ ਮੁਲਾਕਾਤ ਕੀਤੀ। ਦੋਹਾਂ ਧਿਰਾਂ ਨੇ ਦੁਵੱਲੇ ਹਿੱਤ ਦੇ ਵਿਆਪਕ ਆਰਮੀ ਤੇ ਖੇਤਰੀ ਮੁੱਦਿਆਂ ਤੇ ਵਿਚਾਰ ਸਾਂਝੇ ਕੀਤੇ ਤੇ ਭਾਰਤ ਅਮਰੀਕਾ ਵਿਆਪਕ ਆਰਮੀ ਨੀਤੀਗਤ ਭਾਈਵਾਲੀ ਦੀ ਮਜ਼ਬੂਤੀ ਤੇ ਵਿਚਾਰ ਚਰਚਾ ਕੀਤੀ। ਮੀਟਿੰਗ ਮਗਰੋਂ ਇਕ ਟਵੀਟ ਵਿਚ ਸ੍ਰੀ ਬਲਿੰਕਨ ਨੇ ਕਿਹਾ ਕਿ ਅਮਰੀਕਾ ਆਲਮੀ ਚੁਣੌਤੀਆਂ ਨਾਲ ਨਜਿੱਠਣ ਲਈ ਭਾਰਤ ਨਾਲ ਸਹਿਯੋਗ ਦਾ ਪਸਾਰ ਕਰ ਰਿਹਾ ਹੈ। ਅਮਰੀਕੀ ਰੱਖਿਆ ਮੰਤਰੀ ਡਾ ਕੈਥਰੀਨ ਹਿਕਸ ਨੇ ਵੀ ਸ੍ਰੀ ਡਵਾਲ ਨਾਲ ਗੱਲਬਾਤ ਕੀਤੀ। ਉਨ੍ਹਾਂ ਨੇ ਭਾਰਤ ਅਮਰੀਕਾ ਰੱਖਿਆ ਸਹਿਯੋਗ ਅਤੇ ਖੇਤਰੀ ਮੁੱਦਿਆਂ ਸਮੇਤ ਕਈ ਵਿਸ਼ਿਆਂ ਨੂੰ ਛੋਇਆ। ਸ੍ਰੀ ਡਵਾਲ ਅਮਰੀਕਾ ਲਈ ਉੱਚ ਪੱਧਰੀ ਡੈਲੀਗੇਸ਼ਨ ਦੀ ਅਗਵਾਈ ਕਰ ਰਹੇ ਨੇ। ਉਨ੍ਹਾਂ ਨੇ ਆਪਣੇ ਅਮਰੀਕੀ ਹਮਅਹੁਦਾ ਜੇਕ ਸੁਲੀਵਨ ਨਾਲ ਵਾਸ਼ਿੰਗਟਨ ਵਿਚ ਵਾਈਟ ਹਾਊਸ ਵਿਖੇ ਮੰਗਲਵਾਰ ਨੂੰ ਅਹਿਮ ਤੇ ਉਭਰ ਰਹੀਆਂ ਤਕਨਾਲੋਜੀਆਂ ICET ਬਾਰੇ ਪਹਿਲਕਦਮੀ ਦੀ ਉਦਘਾਟਨੀ ਮੀਟਿੰਗ ਦੀ ਸਹਿ ਪ੍ਰਧਾਨਗੀ ਵੀ ਕੀਤੀ। ਸਰਕਾਰ ਨੇ ਕਿਹਾ ਕਿ 11.5 ਕਰੋੜ ਤੋਂ ਵੱਧ ਦਿਹਾਤੀ ਘਰਾਂ ਨੂੰ ਟੂਟੀ ਦਾ ਪਾਣੀ ਮੁਹੱਈਆ ਕੀਤਾ ਗਿਆ ਏ। ਜਲ ਸ਼ਕਤੀ ਰਾਜ ਮੰਤਰੀ ਪ੍ਰਹਲਾਦ ਸਿੰਘ ਪਟੇਲ ਨੇ ਕਿਹਾ ਕਿ ਸਰਕਾਰ 2024 ਤੱਕ ਦੇਸ਼ ਦੇ ਹਰ ਇਕ ਦਿਹਾਤੀ ਘਰ ਤੱਕ ਟੂਟੀ ਵਾਲੇ ਪਾਣੀ ਦਾ ਕਨੈਕਸ਼ਨ ਮੁਹੱਈਆ ਕਰਾਉਣ ਲਈ ਜਲ ਜੀਵਨ ਮਿਸ਼ਨ ਲਾਗੂ ਕਰ ਰਹੀ ਏ। ਸ੍ਰੀ ਪਟੇਲ ਨੇ ਇਹ ਗੱਲ ਅੱਜ ਲੋਕ ਸਭਾ ਵਿਚ ਇਕ ਸਵਾਲ ਦੇ ਜਵਾਬ ਵਿਚ ਕਹੀ। ਉਨਾਂ ਕਿਹਾ ਕਿ ਜਲ ਜੀਵਨ ਮਿਸ਼ਨ ਦੇ ਐਲਾਨ ਦੇ ਸਮੇਂ 3.23 ਕਰੋੜ ਦਿਹਾਤੀ ਘਰਾਂ ਕੋਲ ਟੂਟੀ ਦੇ ਪਾਣੀ ਦੇ ਕਨੈਕਸ਼ਨ ਸਨ। ਸ੍ਰੀ ਪਟੇਲ ਨੇ ਕਿਹਾ ਕਿ ਜਲ ਜੀਵਨ ਮਿਸ਼ਨ ਤਹਿਤ ਹੁਣ ਤੱਕ 7.81 ਕਰੋੜ ਵਾਧੂ ਦਿਹਾਤੀ ਘਰਾਂ ਨੂੰ ਟੂਟੀ ਦੇ ਪਾਣੀ ਦੇ ਕਨੈਕਸ਼ਨ ਮੁਹੱਈਆ ਕੀਤੇ ਗਏ ਨੇ। ਜੰਮੂ ਕਸ਼ਮੀਰ ਵਿਚ ਪੁਲਿਸ ਨੇ ਅੱਜ 21 ਜਨਵਰੀ ਦੇ ਨਰਵਾਲ ਜੰਮੂ ਧਮਾਕਾ ਕੇਸ ਵਿਚ ਇਕ ਵੱਡੀ ਕਾਮਯਾਬੀ ਹਾਸਲ ਕਰਦਿਆਂ ਲਸ਼ਕਰ ਏ ਤੈਬਾ ਦੇ ਦਹਿਸ਼ਤਗਰਦ ਨੂੰ ਗ੍ਰਿਫ਼ਤਾਰ ਕੀਤਾ ਜੋ ਕਿ ਸਰਕਾਰੀ ਮੁਲਾਜ਼ਮ ਵੀ ਹੈ। ਆਪਣੀ ਕਿਸਮ ਦੇ ਪਹਿਲੇ ਖੁਸ਼ਬੂਦਾਰ IED ਨੂੰ ਉਸ ਦੇ ਕਬਜ਼ੇ ਚੋਂ ਬਰਾਮਦ ਕੀਤਾ ਗਿਆ ਏ। ਜੰਮੂ ਵਿਚ ਇਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਪੁਲਿਸ ਦੇ ਡਾਇਰੈਕਟਰ ਜਨਰਲ ਦਿਲਬਾਗ ਸਿੰਘ ਨੇ ਕਿਹਾ ਕਿ ਜੰਮੂ ਪੁਲਿਸ ਵੱਲੋਂ 11 ਦਿਨਾਂ ਤੱਕ ਕੀਤੀ ਸਖ਼ਤ ਮਿਹਨਤ ਦੇ ਬਾਅਦ ਜੰਮੂ ਦੇ ਰਿਆਸੀ ਜ਼ਿਲ੍ਹੇ ਦੇ ਰਹਿਣ ਵਾਲੇ ਆਰਿਫ਼ ਅਹਿਮਦ ਨੂੰ ਗ੍ਰਿਫ਼ਤਾਰ ਕਰਨ ਵਿਚ ਸਫਲਤਾ ਹਾਸਲ ਕੀਤੀ ਗਈ ਏ। ਆਰਿਫ ਇਕ ਸਰਕਾਰੀ ਮੁਲਾਜ਼ਮ ਹੈ ਤੇ ਲਸ਼ਕਰ ਏ ਤੈਬਾ ਦਾ ਇਕ ਸਰਗਰਮ ਦਹਿਸ਼ਤਗਰਦ ਹੈ। DGP ਨੇ ਕਿਹਾ ਕਿ ਉਹ ਰਿਆਸੀ ਦੇ ਇਕ ਵਸਨੀਕ ਕਾਸਿਮ ਦੇ ਵੱਲੋਂ ਕੰਮ ਕਰਦਾ ਸੀ ਤੇ ਉਸਦਾ ਅੰਕਲ ਕਮਾਰਉਦੀਨ ਵੀ ਰਿਆਸੀ ਦਾ ਵਸਨੀਕ ਹੈ ਜੋ ਕਿ ਮੌਜੂਦਾ ਸਮੇਂ ਪਾਕਿਸਤਾਨ ਵਿਚ ਹੈ। ਆਰਿਫ਼ ਸ਼ਾਸਤਰੀ ਨਗਰ ਕਟੜਾ ਵਿਖੇ ਧਮਾਕਾ ਕੇ ਸਮੱਗਰੀ ਦੇ ਬੰਬ ਧਮਾਕੇ ਵਿਚ ਸ਼ਾਮਲ ਸੀ ਤੇ ਨਾਲ ਹੀ ਉਹ 21 ਜਨਵਰੀ ਨੂੰ ਜੰਮੂ ਦੇ ਨਰਵਾਲ ਵਿਖੇ ਘਟਨਾ ਵਿਚ ਵੀ ਸ਼ਾਮਲ ਸੀ। DGP ਨੇ ਕਿਹਾ ਕਿ ਹੁਣ ਤੱਕ ਅਸੀਂ ਧਮਾਕਾ ਕੇ ਸਮੱਗਰੀ ਵਾਲੀਆਂ ਕਈ ਕਿਸਮ ਦੀਆਂ IED ਬਰਾਮਦ ਕੀਤੀਆਂ ਨੇ ਪਰ ਇਹ ਖੁਸ਼ਬੂਦਾਰ IED ਪਹਿਲੀ ਵਾਰ ਬਰਾਮਦ ਕੀਤੀ ਗਈ ਹੈ। ਔਰਤਾਂ ਦੀ ਕ੍ਰਿਕਟ ਵਿਚ ਭਾਰਤ ਦਾ ਅੱਜ ਈਸਟ ਲੰਡਨ ਵਿਚ ਬਫੈਲੋ ਪਾਰਕ ਵਿਖੇ 2020 ਤਿੰਨ ਦੇਸ਼ਾਂ ਦੀ ਲੜੀ ਵਿਚ ਖਿਤਾਬੀ ਮੁਕਾਬਲਾ ਮੇਜ਼ਬਾਨ ਦੱਖਣੀ ਅਮਰੀਕਾ ਤੇ ਭਾਰਤ ਦਰਮਿਆਨ ਖੇਡਿਆ ਜਾ ਰਿਹਾ ਹੈ। ਵੈਸਟ ਇੰਡੀਜ਼ ਟੂਰਨਾਮੈਂਟ ਵਿਚ 3 ਟੀਮ ਸੀ। ਆਖਰ ਚ ਖਾਸ ਖਾਸ ਖ਼ਬਰਾਂ ਇਕ ਵਾਰ ਫਿਰ ਸੁਣ ਲਓ। ਪਾਰਲੀਮੈਂਟ ਦੀਆਂ ਦੋਵੇਂ ਸਭਾਵਾਂ ਵਿਰੋਧੀ ਪਾਰਟੀਆਂ ਵੱਲੋਂ ਅਡਾਨੀ ਸਮੂਹ ਬਾਰੇ ਹਿਡਨਬਰਗ ਸਰਚ ਦੀ ਰਿਪੋਰਟ ਅਤੇ ਹੋਰ ਮੁੱਦਿਆਂ ਤੇ ਰੌਲਾ ਰੱਪਾ ਪਾਏ ਜਾਣ ਮਗਰੋਂ ਉਠਾ ਦਿੱਤੀਆਂ ਗਈਆਂ। BJP ਨੇ ਨਾਗਾਲੈਂਡ ਵਿਚ ਵਿਧਾਨ ਸਭਾ ਚੋਣਾਂ ਲਈ NDPP ਨਾਲ ਸੀਟਾਂ ਦੀ ਵੰਡ ਤੇ ਸਮਝੌਤਾ ਹੋਣ ਦਾ ਐਲਾਨ ਕੀਤਾ ਹੈ। BJP 20 ਸੀਟਾਂ ਤੇ NDPP 40 ਸੀਟਾਂ ਦੇ ਉਮੀਦਵਾਰ ਖੜੇ ਕਰੇਗੀ ਤੇ BJP ਨੇ ਮੇਘਾਲਿਆ ਵਿਧਾਨ ਸਭਾ ਚੋਣਾਂ ਲਈ ਸਾਰੇ 60 ਉਮੀਦਵਾਰਾਂ ਦੀ ਸੂਚੀ ਵੀ ਜਾਰੀ ਕੀਤੀ ਹੈ। ਇਸ ਦੇ ਨਾਲ ਹੀ ਆਕਾਸ਼ਵਾਣੀ ਤੋਂ ਖ਼ਬਰਾਂ ਦਾ ਬੁਲੇਟਿਨ ਖਤਮ ਹੁੰਦਾ ਹੈ।